पता गल की हुई मम्मी, भूआ ते शिवबाई ने लवू दे भरा नूं मना लिया। अज तां वीरे नाल सारी गल हो जाणी सी जे आ मासी दे ड्रामे विच ना आउंदे तां। अच्छा मेरे उत्तों दी गल चलूगी, तू वरत लेंगी मैनू छड्ड के, कल दी भूतनी सेवरां च आखे अद्द। वी तुसीं मेरी भैण दी जिंदगी दा फैसला करन लग रहे हो, ओह वी मैनू दस्से बिना। तुहानूं पता भूआ मैनूं तां लवू ही पसंद आ, मैं तां ब्याह उहदे नाल ही करवाणा, बस मैनू नहीं पता। याद है मैनू, मैं तेरे नाल वादा कीता सी कि सिकंदर दा ब्याह मैं मेरी साली लवू नाल ही कराऊंगा। गल तां फतेह नाल मैं मेरे पुत बावे ते लवू दे ब्याह दी गल करदी सी। ले तैयार तां मैं हो गई, वह भी बहुत सोहनी, हुण मैं छेती छेती उत्थे पहुंचा। मेरे पुत ने फोन करके कहता कि मम्मी तू आ जा, मैनू तां ऐ लगदा है भी गेम हाथ चो निकल जाती है। आ बड़ी सियानी किरना मैनू कहती बड़े हुब के, आखिर तू टेंशन ना लै, सारा कुछ मैं कर दूँ, बस जदों कम बेले लग गया मैं तैनू फोन करूँगी। यह जहा कम बेले लाया पता नहीं की करी जाती है, बैठी हवा च तीर मारी जाती है, फुकरगा मारी जाती है। मैनू तो पहले ही पता सीगा कि यह गेम मैनू ही बन्ने लाउणी पैणी आ, मेरे तो बिना एडा औखा काम कोई नहीं कर सकता, ते ना ही किसी ने अज तक करिया। जिन्ने औखे काम करे आ ना सुख ना मई करे ने, ते हुण तां मैनू उत्थे जाणा ही पैणा, जाके सारी गल सांभणी पैणी आ। और जे किते मेरे पुत नूं आए पता लग गया ना गेम हाथ चो निकल गई, मेरा तो पुत नाराज़ हो जूगा, ते जे मेरा पुत नाराज़ हो गया तो समझ लो मैं नाराज़ हो गई, ते जे मैं नाराज़ हो गई तो समझ लो मुंडे का प्यो नाराज हो गया, तो फिर साढ़े घर के खुश कौन रहेगा। पर यह नहीं मैं कदे फोड़ देना, अज तक साढ़े घर के उदासी ना आई आ ते ना मैं आन दिती है, हुण तां मैं चलदी हाँ, मैं जाके देखदी हाँ गेम जादी किधर नूं आ। पर जे किते किरना ने मेरा काम ना किया ना, तो फिर किरना मेरे सुभा नूं बड़ी चंगी तरह जानती है, किरना का बाल बाल खिच के ना आए खिलार देना आड़ने वांगू, ते फिर पता लगना भी कला कला बाल होना किन्ना औखा हो जाना। नाले चंगी तरह जानती है मेरे सुभा ने कि मेरा सुभा बड़ा कब्बा गा, बड़ा कब्बा सुभा चक्की फिरदी हाँ, जे एक बार कुंडी तीवी बिगड़ जे ना तो मुड़ के किसी तो सूत नहीं होगी। तो चल फिर खिच लगी आ रही पाला कपड़े। ਭੂਆ ਜੀ। ਹਾਂ ਪੁੱਤ। ਮੇਰਾ ਇਸ ਘਰੇ ਰਹਿਣ ਨੂੰ ਨਾ ਬਿਲਕੁਲ ਦਿਲ ਨਹੀਂ ਕਰਦਾ, ਘਰ ਘੱਟ ਲੱਗਦਾ ਮੈਨੂੰ, ਬਾਰਡਰ ਜ਼ਿਆਦਾ ਲੱਗਦਾ, ਵੀ ਹਰ ਟਾਈਮ ਲੜਾਈ ਹੁੰਦੀ ਰਹਿੰਦੀ ਹੈ, ਕੋਈ ਇਹੋ ਜਿਹਾ ਦਿਨ ਨਹੀਂ ਹੈਗਾ ਜਿਹੜਾ ਸ਼ਾਂਤੀ ਨਾਲ ਨਿਕਲਿਆ ਹੋਵੇ। ਉਹ ਤਾਂ ਹੁਣ ਕੀ ਹੋ ਗਿਆ? ਹੋਣਾ ਕੀ ਹੈ ਭੂਆ ਜੀ, ਹਾਂ ਮੰਮੀ ਜੀ, ਮੈਂ ਬਾਹਰ ਝਾੜੂ ਲਾਈ ਜਾਂਦੀ ਸੀ ਵਿਹੜੇ 'ਚ, ਅਤੇ ਆ ਕੇ ਮੈਨੂੰ ਭੜਕਣ ਲੱਗ ਗਏ, ਤੂੰ ਐਵੇਂ ਹੈ, ਤੂੰ ਕਦੇ ਸਾਨੂੰ ਸੁਖੀ ਨਹੀਂ ਦੇਖ ਸਕਦੀ, ਸਾਰੀ ਲੜਾਈ ਦੀ ਜੜ੍ਹ ਤੂੰ ਹੀ ਹੈ। ਮੈਂ ਦੱਸੂ ਮੈਂ ਕੀ ਕਹਿਤਾ, ਮੈਂ ਤਾਂ ਚਾਹ ਬਾਰੇ ਪੁੱਛ ਰਹੀ ਸੀਗੀ ਵੀ ਹਾਂ ਚਾਹ ਪੀ ਲੈਂਦੇ ਨਾ ਜੀ। ਕੋਈ ਨਾ ਪੁੱਤ, ਉਹ ਬੋਲ ਕੇ ਤਾਂ ਉਹਨੂੰ ਮੇਰੇ ਕੋਲੋਂ ਗਈ ਸੀ, ਉਹ ਤੈਨੂੰ ਪਤਾ ਹੀ ਆ ਉਹਦਾ। ਇਹੋ ਜਿਹੀ ਕੀ ਗੱਲ ਹੋ ਗਈ ਭੂਆ ਜੀ? ਗੱਲ ਕੀ ਹੋਣੀ ਸੀ ਪੁੱਤ, ਆ ਰਿਸ਼ਤੇ ਦੀ ਗੱਲ ਕਰਦੀ ਸੀ, ਅੱਗੇ ਮੈਂ ਲਵੂ ਦਾ ਰਿਸ਼ਤਾ ਸਿਕੰਦਰ ਨੂੰ ਕਰਾਉਣਾ, ਬਸ ਇਸੇ ਪਿੱਛੇ ਬੋਲੀ ਜੇ ਗਈ ਬੋਲੀ ਜੇ। ਮੈਂ ਤਾਂ ਇੰਨਾ ਬੋਲੀ ਵੀ ਨਹੀਂ ਹੈਗੀ, ਮੈਨੂੰ ਤਾਂ ਉਹਦੇ ਸੁਭਾਅ ਦਾ ਪਤਾ ਹੈਗਾ, ਭਟਕਦੀ ਵਾਲਾ ਉਈ ਬਲੱਡ ਵਧਾ ਲੈਂਦੀ ਹੈ ਬਿਨਾਂ ਗੱਲ ਤੋਂ। ਕਾਹਨੂੰ ਭੂਆ ਜੀ,
सारा दिन तो ना उन्होंने ऐ ही रहता। मैं अपने भतीजे ना लवू का रिश्ता करा दा भी उदी खुशी कोई मैटर ही नहीं करती हैगी, उदी भी जिंदगी है, अपने तौर तरीके ना रवे। हो पुत एक खुशी तो ज्यादा ना आपकी जिद न मूहरे रख दी है। मैनू तो हूँ पता है तू तो हूँ आई है, ये जिद कारण ही जो कुछ होंगे पुत यदि जिद ना ही होंगे है। चल कोई ना तू ना गुस्सा कराया कर, घबराया ना कर, तेरी सेहत लिए गुस्सा ना चंगा नहीं है। बस भूआ जी मेरा तो ना ऐ करता फिर मैं मर जा। बस हाए कामली ले दस पुत ऐ नहीं कहा कर दे, मैनू तो तुम मसा दिन हो गए सोडे बिच दी मैनू सह आ है। तू एडी गल कह के इन्ना दुख ना दे मेरी धी मैनू, मैं बैठी हाले तेरे मूहरे जाने वाली। ना भूआ जी तुम एवें ना कहो, थोड़े पिछों तो मैं माँ दिसदी है। कोई ना पुत वो तो तेरे शाबाशी है जिड़ी तू मैनू इन्नी अहमियत दिनी है, हरेक नूं ते इन्नी अहमियत नहीं दिंदी पुत। जिवें तेरी मम्मी चढ़ी रही है सारा दिन, तू फिर भी वो मूहरे जी जी करती है। चंगे संस्कार की निशानी होंगी पुत यह। पुत मैं तेन दसदी तो है भी जी वो जिद हैगी बथेरा, मैं उन्होंने कहा भी ना करन जी तो तू अपनी जिद छड़ दे। एक ओदी जिद कारण ही शिव दे सिर तो प्यो का छाया उठ गया, पर वह नहीं हिंड नूं पिछा दिंदी। बथेरी मैं वो पुरानियां गल्लां याद कराइया, वो तो कन्न ते जूं ही सरकदी हैगी चंदरी दे। तुसी फिकर ना करो, ये भी ना सोचो कि हाँ उन्हां दी जिद करके तुसी इत्थों चले जाओगे ना, उन्हां दी जिद्दां पूरियां करके असी तुहानूं इत्थों जान नहीं दिंदे जदों तक बाबा वीरा इत्थे नहीं आउंदा या फिर तुसी बाबे वीरे कोल नहीं जांदे। पुत आ तां मेरे मूंह दी गल छीन ली, मैं तां तैनूं आही कहिंदी सी भी जे इत्थे लड़ाई शांत हो जूगी तां मैं भग जानी आं। नहीं भूआ जी तुसी ना इत्थे ही रहो। पुत मैनू पता है ये मैनू इत्थे रखना नहीं चाहती, मेरे करके ज्यादा भटकती है, ता ही मैं कहती सी शिव नाल गल करदी हां भी शिव पुत चल हुण मैनू छड्डिया। नहीं भूआ जी तुसी किते नहीं जाना हैगा, इत्थे ही रहना, जे तुसी किते गए ना देखियो फिर मैं तुहानू बुलाउणा नहीं। लै मेरी कमली ती मेरे नाल गुस्से होएगी तू। बस फिर तुसी किते नहीं जाना। नाले इक गल होर भूआ जी, ਵੀਰੇ ਨੂੰ ਬਾਹਰ ਕੀ ਹੋਇਆ ਸੀ, ਲਵੂ ਨਾਲੋਂ ਇੰਨਾ ਲੜ ਕੇ ਗਏ ਨੇ, ਕਿਤੇ ਉਹਨਾਂ ਨੂੰ ਗੱਲ ਪਤਾ ਤਾਂ ਨਹੀਂ ਲੱਗ ਗਈ। ਫਤਿਹ ਨੂੰ ਪਤਾ ਲੱਗ ਗਈ ਗੱਲ? ਪੁੱਤ ਮੈਨੂੰ ਤਾਂ ਨਹੀਂ ਪਤਾ ਹੈਗਾ, ਪਰ ਚਲੋ ਵਧੀਆ ਵੀ ਇਹ ਪਤਾ ਲੱਗ ਗਿਆ, ਪਰ ਇੱਕ ਗੱਲ ਗਲਤ ਵੀ ਹੈ, ਜੇ ਆਪਾਂ ਉਹਨੂੰ ਬੈਠ ਕੇ ਸਮਝਾਉਂਦੇ ਫਿਰ ਗੱਲ ਹੋਰ ਹੋਣੀ ਸੀ, ਕਿ ਪਤਾ ਤਾਂ ਲੱਗਣੀ ਹੈ ਉਹਨੂੰ, ਦੱਸਣੀ ਤਾਂ ਆਪਾਂ ਗੱਲ ਹੈਗੀ ਹੈ, ਪਰ ਜਿਹੜਾ ਉਹ ਬਾਹਰੋਂ ਗੱਲ ਸੁਣੀ ਹੈ ਕਿਸੇ ਤੋਂ ਉਹਦੇ ਕਰਕੇ ਭਟਕ ਗਿਆ ਹੁਣ। ਕੋਈ ਨਾ ਫਤਿਹ ਨੂੰ ਤਾਂ ਮੈਂ ਸਮਝਾ ਦੂੰ, ਸਮਝਦਾਰ ਹੈ, ਸਮਝੂਗਾ ਗੱਲ ਨੂੰ। ਪਰ ਭੂਆ ਜੀ ਉਹਨਾਂ ਨੂੰ ਤਾਂ ਐਵੇਂ ਹੀ ਲੱਗਿਆ ਹੋਣਾ ਨਾ ਕਿ ਅਸੀਂ ਉਹਨਾਂ ਤੋਂ ਗੱਲਾਂ ਲੁਕਾਉਂਦੇ ਹਾਂ, ਪਰਦੇ ਰੱਖਦੇ ਹਾਂ, ਇਹ ਵੀ ਗੱਲ ਗਲਤ ਹੈ ਨਾ ਸਾਡੀ। ਕੋਈ ਨਾ ਪੁੱਤ ਕੋਈ ਨਾ, ਤੂੰ ਫਤਿਹ ਦਾ ਫਿਕਰ ਨਾ ਕਰ। ਚਲੋ ਕੋਈ ਨਾ ਭੂਆ ਜੀ, ਹੁਣ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਲਈ ਚਾਹ ਬਣਾਉਂਦੀ। ਉਹ ਸੋਰੀ ਤਦ ਵਿੱਚ ਪੱਤੀ ਪਾਉਂਦੀ ਹੈ। ਠੀਕ ਆ, ਸਾਡੇ ਸਿਰ 'ਤੇ ਮੈਨੂੰ ਕਾਹਦਾ ਫਿਕਰ ਹੈ, ਤੈਨੂੰ ਕੀ ਪਤਾ ਹੈ ਪੁੱਤ। ਜਦੋਂ ਧੀਆਂ ਵਹੀਆਂ ਜਾਂਦੀਆਂ ਨੇ ਨਾ, ਹਰ ਇੱਕ ਧੀ ਲਈ ਬਾਬਲ ਦਾ ਬੇੜਾ ਪਰਾਇਆ ਹੋ ਜਾਂਦਾ। ਹੁਣ ਮੈਨੂੰ ਪੁੱਛ ਕੇ ਦੇਖ, ਮੈਨੂੰ ਐਂ ਲੱਗ ਰਿਹਾ ਜਿਵੇਂ ਮੈਂ ਕਿਸੇ ਕਿਰਾਏ ਦੇ ਘਰ 'ਤੇ ਰਹਿ ਰਹੀ ਹੁੰਦੀ ਹਾਂ, ਪਰ ਜੇ ਅੱਜ ਮੇਰਾ ਭਰਾ ਹੁੰਦਾ ਫਿਰ ਕੁਛ ਗੱਲ ਹੀ ਹੋਰ ਹੋਣੀ ਸੀ। ਹੁਣ ਕਿਹੜੀ ਆਉਂਦੀ ਹੈ ਮੇਰੇ ਕੋਲ, ਮੇਰੇ ਕੋਲ ਤਾਂ ਜਾਪ ਦਾ ਗੁੱਸਾ ਲਾਉਣ, ਜਾਪ ਦਾ ਦੁੱਖ ਸੁਣਾਉਣ ਆਉਂਦੀਆਂ ਨੇ। ਲੱਗ ਗਿਆ ਬਈ ਹੁਣ ਸੱਚ ਪਤਾ ਵੀ ਬਾਬਾ ਤੇ ਲਵੂ ਰਿਲੇਸ਼ਨ ਚ ਨੇ, ਤਾਂ ਹੀ ਤਾਂ ਬਾਹਰ ਬੈਠਾ ਉਹਦੀ ਇੰਨੀ ਫਿਕਰ ਕਰੀ ਜਾਂਦਾ। ਹੱਦ ਹੋ ਗਈ ਪਤੇ, ਤੂੰ ਇਹ ਸੱਚ ਦੀ ਗੱਲ ਕਰਦਾ? ਓਏ ਮੈਨੂੰ ਤਾਂ ਇਹ ਸੱਚ ਦਾ ਡਰ ਹੈ ਕਿ ਬਾਬਾ ਜ਼ਰੂਰ ਕਿਸੇ ਨਾ ਕਿਸੇ ਮੁਸੀਬਤ 'ਚ ਹੈ, ਤਾਂ ਹੀ ਤਾਂ ਉਹਦੀ ਆਵਾਜ਼ ਨਹੀਂ ਤੈਨੂੰ ਪਤਾ ਲੱਗੀ ਕਿੰਨਾ ਡਰਿਆ ਹੋਇਆ ਸੀ ਉਹ, ਕਿੰਨੀ ਕਾਹਲ ਦੇ ਨਾਲ
ਤੁਹਾਡਾ ਫਿਰ ਤੋਂ ਫੋਨ ਆਇਆ ਉਹਦਾ। ਹੈਲੋ, ਹਾਂ ਬਾਬੇ, ਹੈਲੋ ਹੈਲੋ ਸ਼ੇਵ ਭਾਈ, ਬਾਬਾ ਬੋਲਣਾ ਭਾਈ, ਭਾਈ ਭਾਈ ਮੈਂ ਤਾਂ ਬਾਹਰ ਗਈ ਨਹੀਂ ਹੈਗਾ ਯਾਰ, ਮੈਂ ਤਾਂ ਏਜੰਡਾ ਨੇ ਇੱਥੇ ਕਿਤੇ ਰਾਰੂ 'ਚ ਰੱਖ ਰੱਖਿਆ ਯਾਰ, ਬਾਈ ਧੋਖਾ ਹੋ ਗਿਆ ਮੇਰੇ ਨਾਲ ਤਾਂ। ਬਾਈ ਤੁਸੀਂ ਅਜੇ ਕਿਸੇ ਨੂੰ ਕੁਛ ਦੱਸਣਾ? ਮੈਂ ਜਲਦੀ ਆਊਂਗਾ ਬਾਈ, ਹਾਂ ਹਾਂ ਮੈਂ ਆਊਂਗਾ ਬਾਈ, ਬਾਈ ਲਵੂ ਨੂੰ ਮੈਂ ਕਾਲਾ ਪਿਆਰ ਕਰਦਾ, ਬਾਲਾ ਕਰਦਾ ਬਾਈ, ਉਹ ਵੀ ਮੈਨੂੰ ਬਾਲਾ ਕਰਦੀ ਆ, ਅਸੀਂ ਵਿਆਹ ਕਰਾਉਣਾ ਸੀ ਬਾਈ, ਉਹਦੇ ਕਰਕੇ ਤਾਂ ਬਾਈ ਮੈਂ ਬਾਹਰ ਗਿਆ ਸੀ, ਕਿ ਮੇਰੀ ਜ਼ਿੰਦਗੀ ਸੈੱਟ ਹੋ ਜੂਗੀ, ਉਹਨੂੰ ਖੁਸ਼ ਰੱਖੂਗਾ ਮੈਂ, ਪਰ ਮੈਨੂੰ ਕੀ ਪਤਾ ਸੀ ਮੇਰੇ ਨਾਲ ਆਹ ਸਭ ਕੁਛ ਹੋ ਜੂ ਬਾਈ। ਸਹੀ ਗੱਲ ਆ, ਡੌਂਕੀ ਲਾਉਣੀ ਬਹੁਤ ਮਾੜੀ ਗੱਲ ਹੈ, ਦੋ ਨੰਬਰ 'ਚ ਬਾਹਰ ਨਹੀਂ ਜਾਣਾ ਚਾਹੀਦਾ ਸੀ ਮੈਨੂੰ। ਹੈਲੋ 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 ਬਾਬੇ ਫੋਨ ਨਾ ਕੱਟੀ, ਆ ਸੱਚ ਦਾ ਪਤਾ ਲੱਗਿਆ ਮੈਨੂੰ, ਆ ਸੱਚ ਦਾ, ਬਾਬਾ ਜ਼ਰੂਰ ਕਿਸੇ ਨਾ ਕਿਸੇ ਮੁਸੀਬਤ 'ਚ ਹੈ ਹੁਣ, ਅਤੇ ਮੈਂ ਚਾਹ ਕੇ ਵੀ ਕੁਛ ਨਹੀਂ ਕਰ ਸਕਦਾ, ਤੈਨੂੰ ਪਤਾ ਭੂਆ ਨੂੰ ਵੀ ਤਾਂ ਹੀ ਸੁਪਨੇ ਆਉਂਦੇ ਸੀ, ਕਹਿੰਦੇ ਨੇ ਨਾ ਕਿ ਮਾਂ ਤਾਂ ਰੱਬ ਦਾ ਦੂਜਾ ਨਾਂ ਹੁੰਦੀ ਹੈ, ਸੱਚੀ ਗੱਲ ਹੈ, ਉਹ ਪਵਿੱਤਰ ਆਤਮਾ ਨੂੰ ਨਾ ਉਹੀ ਸੱਚ ਦਿੰਦਾ ਸੀ ਜੋ ਕੁਛ ਹੋ ਰਿਹਾ। ਕੀ ਗੱਲ ਹੋਈ ਹੋਊਗੀ, ਪਹਿਲਾਂ ਤਾਂ ਉਹਨਾਂ ਨੇ ਕਦੀ ਐਵੇਂ ਨਹੀਂ ਕਰਿਆ, ਕਿਤੇ ਉਹਨਾਂ ਨੂੰ ਮੇਰੀ ਕੋਈ ਗੱਲ ਤਾਂ ਨਹੀਂ ਪਤਾ ਲੱਗ ਗਈ, ਪਰ ਇੰਨਾ ਕਿਉਂ ਬੋਲ ਕੇ ਗਿਆ ਵੀਰਾ, ਉੱਤੋਂ ਕੋਈ ਗੱਲ ਵੀ ਨਹੀਂ ਦੱਸੀ। ਕੀ ਹੋਇਆ ਲੱਭੂ? ਕੁਛ ਨਹੀਂ ਦੀਦੀ, ਮੈਨੂੰ ਗੱਲ ਦੱਸ, ਤੇਰੇ ਚਿਹਰੇ ਤੋਂ ਪਤਾ ਲੱਗੀ ਜਾਂਦਾ ਵੀ ਤੂੰ ਕਿਸੇ ਟੈਨਸ਼ਨ 'ਚ ਹੈ, ਗੱਲ ਕੀ ਹੋਈ ਹੈ? ਦੀਦੀ ਤੁਹਾਨੂੰ ਪਤਾ ਅੱਜ ਤੱਕ ਵੀਰਾ ਨੇ ਮੈਨੂੰ ਕਦੀ ਕੁਛ ਨਹੀਂ ਕਿਹਾ, ਪਤਾ ਨਹੀਂ ਕਿਉਂ ਅੱਜ ਵੀਰਾ ਮੈਨੂੰ ਇੰਨਾ ਬੋਲ ਕੇ ਗਿਆ ਨਾ, ਮੈਨੂੰ ਉਦੋਂ ਦੀ ਇੰਨੀ ਟੈਨਸ਼ਨ ਲੱਗੀ ਹੋਈ ਆ ਉਹ ਗੱਲ ਦੀ। ਵੀਰਾ ਬੋਲ ਕੇ ਗਿਆ, ਪਰ ਕਿਉਂ? ਇਹੀ ਤਾਂ ਪਤਾ ਨਹੀਂ ਦੀਦੀ, ਪਰ ਬੋਲੇ ਬਹੁਤ ਨੇ ਮੈਨੂੰ। ਇੰਟੈਲੀਜੈਂਟ ਤਾਂ ਹੈਗੀਆਂ, ਨਾਲੇ ਤੈਨੂੰ ਇਹ ਪਤਾ ਵੀ ਮੈਨੂੰ ਉਹ ਬੰਦੇ ਜਮਾਂ ਪਸੰਦ ਨਹੀਂ ਜਿਹੜੇ ਮੈਥੋਂ ਗੱਲਾਂ ਲਗਾਉਣ ਅਤੇ ਨਾਲੇ ਮੈਨੂੰ ਝੂਠ ਬੋਲਣ। ਗੱਲਾਂ ਲਗਾਉਣ? ਮੈਂ ਵੀਰੇ ਕਿਹੜੀ ਗੱਲ ਲਗਾਈ ਹੈ ਤੁਹਾਡੇ ਤੋਂ? ਗੱਲ ਵੀ ਦੱਸ ਦੂੰਗਾ, ਪਰ ਸਹੀ ਵਕਤ ਆਉਣ 'ਤੇ, ਨਾਲੇ ਸਾਰਿਆਂ ਨੂੰ ਦੱਸੂ, ਬਸ ਮੈਨੂੰ ਇੱਕ ਵਾਰ ਸ਼ਿਵ ਨਾਲ ਗੱਲ ਕਰ ਲੈਣਗੇ। ਵੀਰੇ ਚਾਹ ਤਾਂ ਪੀ ਜਾਂਦੇ? ਬਸ ਕੋਈ ਲੋੜ ਨਹੀਂ ਮੈਨੂੰ ਤੇਰੀ ਚਾਹ ਦੀ, ਪੀਤੀ ਹੋਈ ਹੈ। ਅੱਛਾ, ਇੰਨਾ ਬੋਲ ਕੇ ਗਿਆ ਵੀਰਾ, ਪਰ ਗੱਲ ਫੇਰ ਨਹੀਂ ਦੱਸੀ ਵੀ ਕੀ ਗੱਲ ਹੈ? ਗੱਲ ਤਾਂ ਨਹੀਂ ਦੱਸੀ ਦੀਦੀ, ਪਰ ਮੈਨੂੰ ਇੰਨਾ ਜ਼ਰੂਰ ਪਤਾ ਪੱਕਾ ਤੁਹਾਡੀ ਸਾਸੂ ਮਾਂ ਨੇ ਕੋਈ ਲੁੱਟੀ ਲਾਈ ਹੋਣੀ ਹੈ ਵੀਰੇ ਨੂੰ। ਓਹ ਲਹੂ, ਤੈਨੂੰ ਐਵੇਂ ਕਿਉਂ ਲੱਗਦਾ ਵੀ ਮੰਮੀ ਜੀ ਨੇ ਕੁਛ ਕਿਹਾ ਹੋਣਾ? ਜਦ ਦੀਦੀ ਮੈਨੂੰ ਵੀਰੇ ਨੇ ਅੱਜ ਤੱਕ ਕੁਛ ਨਹੀਂ ਕਿਹਾ, ਫਿਰ ਉਹਨੇ ਅੱਜ ਇੰਨਾ ਕਿਉਂ ਬੋਲਣਾ ਸੀ ਮੈਨੂੰ? ਇਹ ਗੱਲ ਤਾਂ ਮੈਨੂੰ ਵੀ ਨਹੀਂ ਪਤਾ, ਚੱਲ ਕੋਈ ਨਾ ਫਿਰ ਵੀਰੇ ਨਾਲ ਗੱਲ ਕਰਕੇ ਦੇਖਾਂ। ਨਹੀਂ ਦੀਦੀ ਤੁਸੀਂ ਰਹਿਣ ਦਿਓ, ਐਵੇਂ ਵੀਰਾ ਤੁਹਾਨੂੰ ਵੀ ਬੋਲੂਗਾ, ਉਹ ਤਾਂ ਪਹਿਲਾਂ ਹੀ ਬਹੁਤ ਗੁੱਸੇ ਦੇ ਵਿੱਚ। ਹਾਂ ਇਹ ਗੱਲ ਤਾਂ ਸਹੀ ਹੈ ਤੇਰੀ, ਨਾਲੇ ਗੱਲ ਤਾਂ ਹੁਣ ਮੈਂ ਕਰੂੰਗੀ ਜਾ ਕੇ ਤੁਹਾਡੀ ਸੱਸ ਨਾਲ। ਤੂੰ ਕੀ ਗੱਲ ਕਰਨੀ ਹੈ ਉਹਨਾਂ ਨਾਲ? ਤੈਨੂੰ ਪਤਾ ਤਾਂ ਹੈ ਉਹ ਬੋਲ ਪੜਾ ਕੇ ਗੁੱਸੇ 'ਚ ਤੈਨੂੰ ਹੋਰ ਹੀ ਕੁਛ ਕਹਿ ਦੇਣਗੇ। ਦੀਦੀ ਦੇਖੋ ਤੁਸੀਂ ਉਹਨਾਂ ਦੇ ਨੂੰਹ ਹੋਵੋਗੇ, ਪਰ ਮੈਂ ਉਹਨਾਂ ਦੀ ਕੁਛ ਨਹੀਂ ਲੱਗਦੀ ਹੈਗੀ, ਠੀਕ ਹੈ? ਜੇ ਸੁਣੀ ਹੈ ਤੁਸੀਂ ਸੁਣੀ ਜਾਓ, ਮੈਂ ਆਪਣੀ ਜ਼ਿੰਦਗੀ ਦੇ ਐਵੇਂ ਫੈਸਲੇ ਉਹਨਾਂ ਦੇ ਹੱਥ ਨਹੀਂ ਦੇ ਸਕਦੀ ਹੈਗੀ। ਲਵੂ ਕਿਹੋ ਜਿਹੀ ਗੱਲਾਂ ਕਰੀ ਜਾਂਦੀ ਆ, ਪਲੀਜ਼ ਤੂੰ ਐਵੇਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ ਜੇ ਤੂੰ ਮੈਨੂੰ ਆਪਣੀ ਭੈਣ ਸਮਝਦੀ ਹੈ। ਯਾਰ ਹੁਣ ਮੈਂ ਦੀਦੀ ਤੁਹਾਡੇ ਕਰਕੇ ਬਹੁਤ ਟੋਲਰੇਟ ਕਰ ਲਿਆ, ਹੁਣ ਮੈਂ ਸੁਣੀ ਹੋ ਜਾਊਂਗੀ। ਜੇ ਸੁਣਨੀ ਆ ਤੁਸੀਂ ਸੁਣ ਲਓ, ਮੇਰੇ ਤੋਂ ਨਹੀਂ ਸੁਣ ਹੁੰਦੀਆਂ ਹੈਗੀਆਂ। ਅੱਜ ਵੀਰਾ ਮੈਨੂੰ ਇੰਨਾ ਬੋਲ ਕੇ ਗਿਆ ਉਹਦੇ ਕਰਕੇ, ਕੱਲ੍ਹ ਨੂੰ ਹੋਰ ਪਤਾ ਨਹੀਂ ਮੇਰੇ ਨਾਲ ਕੀ ਹੋਊਗਾ।
इन्ने दिन हो गए पहले ही इतने मैनू बिठा के रखे। ओहो लवो दे सियाना बच्चा ना नहीं दीदी तुसी मेरी गल क्यों नहीं समझ रहे हैगे मेरी तो पहला ही जिंदगी का इन्ना कुछ होया पाया वो तो थानू नहीं पता जे उन्हें अज तक मैंने वीरे ने नहीं कुछ कहा तो थोड़ी सस ने ही कुछ कहा होगा नहीं वह घरों चंगा बनाया और मैंने बोल के क्यों जाऊगा। मैं थोनू की कहा तुसी कुछ ना कहो तुसी चुप रहो हूँ गल तो मैं ही करूँगी जाके उन्होंने लवो लवो मेरी गल तो सुन कि हो रही ना पुआड़ा पा दे की करा हूँ मैं समझ नहीं आ रही। भाई सब तो वड्डी दुख की गल तो यह आ भी आपां नूं ये नहीं पता भी बाबा है कित्थे आ ते आपां उहदे लई की कर सकते हैं ते दूजी खुशी की गल यह आ भी मेरी भैन करके बाबे ने एडा वड्डा स्टैंड लिया उहदी खुशी लई उह बाहर बैठा पर भाई ये भी गल है भी तू मेरे तो पर्दा रखे। फतेह भाई पर्दे की गल कीड़ी है मैनूं तां आप तेरे सामने पता लग गया कि बाबा लवू नूं पसंद करदा है। भाई कला बाबा नहीं लवू भी पसंद करती है बाबे नूं ते मैनूं माण आ भी मेरी भैन ने बाबे नूं पसंद किया। ओह जिहड़ा मुंडा ब्याह तो पहले ही एक कुड़ी लई एडा वड्डा स्टैंड लै सकदा उहदी खुशी खातर भाई ओह अगे जाके किन्ना खुश रखूगा मेरी भैन नूं। सही गल है फतेह पर यार दुख की गल तो यह है कि मैं माँ नूं वादा करके कि मैं लवू का रिश्ता सिकंदर नाल ही कराऊंगा पर मैनूं तां फायदा ही है भाई रिश्तेदारी चों रिश्तेदारी निकल आउंदी है दूजे पासे भी रिश्तेदार है ते दूजे पासे भी हुण बस लवू ते खड़ी है गल भी उह रिश्ता किहदे नाल कराऊगी जां फिर भाई तेरे ते खड़ी है। ओ लै भाई इसे गल की तां लड़ाई चल रही है घरें मासी ते भूआ च काट वांगू लड़ी जांदियां ने आपस च उह कहिंदियां मैं रिश्ता कराऊं उह कहिंदियां मैं रिश्ता कराऊं पर भाई एक गल इह भी आ आपां नूं इह भी नहीं पता भी बाबा किहड़े हालातां च। हाँ भाई बाबे दे हालातां दा तां आपां पता भी नहीं कर सकदे यार ते रही गल माँ ते भूआ दी लड़ाई दी वो तो यार शुरू ती चलती है तेनू आप ही पता है मासा तो मैं घर जोड़िया। चल भाई हुण तां घरे जाके देखदे आ भी कौन किहदे नाल रिश्ता कराउंदा पर भाई एक गल है ये सच दा ना किसे नूं ना पता लगे कि बाबा सही कंट्री तां पहुंचे नहीं वो किते ना किते रास्ते च ही फसया होया ते रही गल जो भी स्टैप चखेगा ना सोच समझ के चखी इस घर नूं जोड़न वास्ते ना मेरी अद्धी जिंदगी लंघ गई ये ना होवे कि दोबारा खलारे पै जाण। कोई ना भाई देखदे तू टेंशन ना चल भाई मासी जी। हाँ पुत मैं थोड़े नाल गल करनी है एक। हाँ पुत कर गल मैं तो आप चाहनी हाँ तू मेरे नाल गल करे आ जा आप मंजे ते बैठ के गल कर दे। मेरा हाथ छोड़ो मासी जी मैं कोई बैठ बूठ के गल नहीं करनी हैगी थोड़े नाल। की गल पुत इन्ने गुस्से च लगदी है गुस्सा ना होवा तो होर की करा मासी जी चार दिन मैं इत्थे रहन की आ गई तुसी तां मेरी जिंदगी अपने हाथ च लै ली थोनू किने हक दिता मेरी जिंदगी नू कंट्रोल करन नू। की बोली जानी है तू बोला ना तां मैं होर की करा मासी जी जिद्दण दी आई हां कदी कुछ कर दिंदे हो ते कदी कुछ कर दिंदे हो तुसी मैनू सीधा सीधा दस दो तुसी चाहुंदे की हो। हुण सही सवाल पुछया ना पुत चाहुंदी तां मैं ना ओदे दी होई हां जिदे दी तू इस घर च आई है। मेरे भतीजे ने हस के जो तेरा नाँ पूछया वो दिल दियां मैं सारियां पढ़ लिया भी वह की चाहता है बस तेरा रिश्ता मेरे भतीजे नूं। मैं तो पुत उदे की कोशिशां करी जानी हाँ कि तेरा रिश्ता मेरे भतीजे सिकंदर नूं करा दें भाली खुश रहेंगी
ਘਾਟਾ ਕਾਸੇ ਦਾ ਨਹੀਂ ਸੱਚੀ ਗੱਲ ਹੈ ਜੇ ਪੈਸੇ ਨਾਲ ਮਾਸੀ ਜੀ ਖੁਸ਼ੀਆਂ ਖਰੀਦ ਹੁੰਦੀਆਂ ਨਾ ਤਾਂ ਦੁਨੀਆ 'ਤੇ ਕੋਈ ਦੁਖੀ ਨਾ ਹੁੰਦਾ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਕਿ ਮੇਰੀ ਖੁਸ਼ੀ ਕਿਹਦੇ ਵਿੱਚ ਹੈ ਪਰ ਤੁਸੀਂ ਤੁਹਾਨੂੰ ਸਿਰਫ ਆਪਣੇ ਆਪ ਤੱਕ ਮਤਲਬ ਹੈ ਆਹ ਹੱਥ ਬੰਨੇ ਮੈਨੂੰ ਬਖਸ਼ ਦਿਓ ਮੇਰੀ ਜ਼ਿੰਦਗੀ ਨੂੰ ਆਪਣੇ ਹੱਥਾਂ ਦੇ ਵਿੱਚ ਨਾ ਲਓ ਦੀਦੀ ਨੂੰ ਤਾਂ ਜਿਵੇਂ ਤਿਵੇਂ ਕਰਕੇ ਤੁਸੀਂ ਰੱਖ ਲੈਂਦੇ ਹੋ ਪਰ ਇਹ ਨਾ ਸੋਚਿਓ ਕਿ ਜੋ ਕੁਛ ਤੁਸੀਂ ਦੀਦੀ ਨਾਲ ਕਰਦੇ ਹੋ ਉਹੀ ਕੁਛ ਮੇਰੇ ਨਾਲ ਕਰ ਲਓਗੇ ਅੱਛਾ ਤੇਰੀ ਹੁਣ ਇੰਨੀ ਜ਼ੁਬਾਨ ਚੱਲਣ ਲੱਗ ਗਈ ਕੋਈ ਨਾ ਇਹ ਵੀ ਨਾ ਛੇਤੀ ਕੁਤਰੀ ਲੈ ਜਵਾਨ ਤੁਸੀਂ ਮਾਸੀ ਜੀ ਜਿੰਨਾ ਮੈਨੂੰ ਹਲਕੇ 'ਚ ਲੈ ਰਹੇ ਹੋ ਨਾ ਮੈਂ ਉਨੀ ਆਸਾਨ ਹੈ ਨੀਗੀ ਬਾਕੀ ਮਾਸੀ ਜੀ ਜੋ ਤੁਸੀਂ ਇਹ ਸਕੀਮਾਂ ਲਾਉਂਦੇ ਹੋ ਨਾ ਤਾਂ ਮੈਂ ਸਿਕੰਦਰ ਨਾਲ ਵਿਆਹ ਕਰਾ ਲੂੰਗੀ ਇਹ ਗੱਲ ਤਾਂ ਤੁਸੀਂ ਭੁੱਲ ਜਾਓ ਨਾਲੇ ਧੱਕੇ ਨਾਲ ਤਾਂ ਮੇਰੀ ਮੰਗ 'ਚ ਤੁਸੀਂ ਸੰਧੂਰ ਭਰਾਉਣੋਂ ਰਹੇ ਤਾਂ ਭਲਾਈ ਤਾਂ ਮਾਸੀ ਜੀ ਤੁਹਾਡੀ ਇਸੇ ਗੱਲ 'ਚ ਹੀ ਹੈ ਕਿ ਜਿਵੇਂ ਦੀਦੀ ਨੂੰ ਕੰਟਰੋਲ ਕਰਕੇ ਰੱਖਿਆ ਹੋਇਆ ਨਾ ਉਵੇਂ ਮੈਨੂੰ ਕੰਟਰੋਲ ਨਾ ਕਰੋ ਠੀਕ ਹੈ ਬਾਕੀ ਮਾਫ਼ ਕਰਿਓ ਜੇ ਤੁਹਾਨੂੰ ਕੁਛ ਉੱਚਾ ਨੀਵਾਂ ਬੋਲਿਆ ਗਿਆ ਤਾਂ ਕਰਨਾ ਨਾ ਜਦਿਆਈਆਂ ਤਾਂ ਸੋਚਿਆ ਸੀ ਚਿੜੀ ਹੈ ਛੇਤੀ ਫਰ ਕੱਟੇ ਜਾਣਗੇ ਇਹ ਤਾਂ ਬਾਜ ਆਈ ਡਾਰੀ ਮਾਰ ਗਈ ਕਰਨਾ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਫਰ ਤਾਂ ਤੇਰੇ ਕੱਟ ਕੇ ਹਟੂੰ ਹੁਣ ਦੇਖ ਫਿਰ ਅੱਗੇ ਅੱਗੇ ਬਣਦਾ ਕੀ ਹੈ ਕਹਿਤਾ ਦਿੰਦੀ ਹੈ ਸੇਰ ਤੂੰ ਭੂਆ ਜੀ ਉਦਾਸ ਬੈਠੀ ਹੈ ਉਦਾਸ ਬੈਠੀ ਹੁਣ ਤੈਨੂੰ ਮੈਂ ਕੀ ਦੱਸਾਂ ਕਿ ਕਿਹੜੀ ਗੱਲੋਂ ਉਦਾਸ ਮੱਚਣਾ ਇਹੋ ਜਿਹਾ ਸੁਪਨਾ ਹੈ ਮੇਰਾ ਤਾਂ ਸਾਰਾ ਅੰਦਰੋਂ ਹਿਲਾ ਕੇ ਰੱਖਦਾ ਕੀ ਪਤਾ ਮੇਰਾ ਬਾਬਾ ਕਿਸੇ ਮੁਸੀਬਤ 'ਚ ਨਾ ਹੋਵੇ ਸਾਰਾ ਦਿਨ ਉਸੇ ਦੀ ਫਿਕਰ ਲੱਗੀ ਰਹਿੰਦੀ ਹੈ ਨਾ ਕੋਈ ਨੰਬਰ ਹੈ ਮੇਰੇ ਕੋਲ ਵੀ ਫੋਨ ਕਰਕੇ ਪੁੱਛਣਾ ਨਾ ਚੰਦਰੇ ਨੇ ਕਦੇ ਆਪ ਫੋਨ ਕਰੇ ਜੇ ਇੱਥੇ ਲਵੇ ਸਹਿਰ ਵਗ ਜਾਂਦਾ ਤਾਂ ਵੀ ਫੋਨ ਕਰਕੇ ਪੁੱਛਦਾ ਮਾਂ ਕਿਵੇਂ ਹੈ ਤੂੰ ਕਿਵੇਂ ਹੈ ਤੂੰ ਹੁਣ ਜਮੀ ਭੁੱਲ ਗਿਆ ਸੱਚੀ ਗੱਲ ਹੈ ਆ ਪਰਦੇਸਾਂ ਦੇ ਮੋਹ ਪਤਾ ਨਹੀਂ ਕਹੇ ਜੇ ਨੇ ਪਿੱਛੇ ਮਾਂ ਪਿਓ ਦਾ ਪਿਆਰ ਸਾਰਾ ਭੁਲਾ ਦਿੰਦੇ ਨੇ ਮੇਰਾ ਪੁੱਤ ਠੀਕ ਠਾਕ ਹੋਵੇ ਆਹੀ ਅਰਦਾਸ ਹੈ ਪਰਮਾਤਮਾ ਹਾਂ ਵੀ ਕਿਵੇਂ ਹੋ ਹੋਰ ਕਿਵੇਂ ਚੱਲਦੀ ਹੈ ਪੜ੍ਹਾਈ ਫਿਰ ਚਲੋ ਵਧੀਆ ਵਧੀਆ ਨਾਲੇ ਮੈਂ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸਣੀ ਆ ਹਾਂ ਉਹ ਪਤੰਦਰੋ ਉਹ ਮੇਰੀ ਇੰਗੇਜਮੈਂਟ ਹੋਣ ਵਾਲੀ ਆ ਆਹੋ ਬਸ ਵਿਆਹ ਵੀ ਛੇਤੀ ਕਰਾ ਲੈਣਾ ਉਹ ਕੋਈ ਨਾ ਪੜ੍ਹੀ ਚੱਲਾਂਗੇ ਪੜ੍ਹਾਈ ਨਹੀਂ ਮੁੱਕਦੀ ਹੁੰਦੀ ਬੰਦੇ ਦੀ ਮੇਰੀ ਗੱਲ ਸੁਣਨ ਵਾਲੇ ਏਤਕੀ ਨਾ ਵਿਆਹ ਦੇ ਵਿੱਚ ਸਾਹਮਣੇ ਰੌਣਕ ਮੇਲਾ ਲਾਉਣਾ ਗਾ ਹਾਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਉਹ ਬਾਕੀ ਤਾਂ ਮੇਰੀ ਜ਼ਿੰਮੇਵਾਰੀ ਹੈ ਕਮੀ ਪੇਸ਼ੀ ਤਾਂ ਮੈਂ ਨਹੀਂ ਰਹਿਣ ਦੇਣੀ ਉਹ ਘਰ ਦਿੰਦਾ ਇਕੱਲਾ ਇਕੱਲਾ ਤਾਂ ਮੁੰਡਾ ਹੈ ਉਹ ਪਤੰਦਰੋ ਨਾਲੇ ਨਾ ਪੂਰੀਆਂ ਰੌਣਕਾਂ ਲੈਣੀਆਂ ਨੇ ਹੈ ਬਾਕੀ ਦਾਰੂ ਦੱਪਾ ਮੇਰੀ ਜ਼ਿੰਮੇਵਾਰੀ ਆ ਗੱਲ ਸੁਣੋ ਨਾਲੇ ਉਹ ਨਾਲੇ ਸਟੇਜ ਦੇ ਉੱਪਰ ਚੜ੍ਹ ਕੇ ਨਾ ਸਭ ਤੋਂ ਵੱਧ ਪੈਸੇ ਮਾਰਨੇ ਤੁਹਾਡੇ ਯਾਰਾਂ ਨੇ ਉਹ ਸੱਚ ਜਦੋਂ ਮੈਂ ਅਤੇ ਤੁਹਾਡੀ ਭਰਜਾਈ ਜਦੋਂ ਸਟੇਜ 'ਤੇ ਚੜ੍ਹੇ ਨਾ ਉਹ ਗਾਣਾ ਨਹੀਂ ਚੱਲਦਾ ਹੁੰਦਾ ਇੱਕ ਆਹ ਕੀ ਕਹਿੰਦੇ ਆ ਗਾਣਾ ਉਹ ਹਾਂ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਤੁਸੀਂ ਨਾ ਸਭ ਨੇ
वाले पियां पियां दे की 100-100 की नोट मारने ने पूरे नाले पता लगे वो मेरा कला साला उन्होंने भी पता लगे भी अपने जीजी की बनती कि होर की ना नाले गल सुन लो कपड़े कपड़े नहीं पा करने किसी ने सारे ने कोट पेंट पाए होने ठीक है हाँ बस कोट पेंट संभालो होना दे दो मेचे बस चल ठीक है आओ ठीक है ओके तू अपने आ सुपने सजाने ना छड़ दे कि मेरा तेरे नाल ब्याह हो जूगा मैं आज एक गल तेनू एकदम क्लीयर कह दा मैं ते बाबा एक दूसरे नू बहुत प्यार करते हैं मैनू नहीं पता मासी जी आ सुपने क्यों सजाई जाते हैं तेरे मन दे विच पर मैं जे ब्याह करवाना तो बावे नाल ही करवाना मैं बावे तो सिवा किसी होर दी नहीं हो सकती रही गल मासी जी दी तो मैं अपनी जिंदगी खराब नहीं करन देनी उन्हां नू ओहो लवो तुसी की सोच रहे हो मैं कि मतलब कि अपने ब्याह दी तैयारी कर रही सी है पागल मैं तो थोड़े थे बाबे दे ब्याह दी गल करदा सीगा जी कि थोड़े ब्याह दे विच ना इन्नियां रौनकां लाणियां ने कि सब नू पता लग जे कि साडी लवू दा ब्याह बस नाले तुसी किथे जी ते मैं किथे नाले तुसी कदे इह देखिया न्यों दी इट कदे मैलां नू लगदी देखी आ नहीं भला मैं थोड़े लेवल दा हैगा तुसी तां उच्चे हो इन्ने ते मैं किथे ते तुसी तां परी हो जी ते मैं एक आम जिहा इंसान ਤੁਸੀਂ ਫਿਰ ਉਹ ਸਟੇਜ ਤੇ ਚੜ ਕੇ ਭਾਬੀ ਨਾਲ ਓਹੋ ਉਹ ਤਾਂ ਯਾਰਾਂ ਨੂੰ ਬੈਸੀ ਪੰਪ ਮਾਰ ਰਿਹਾ ਸੀ ਮੈਂ ਹਾਂ ਵੀ ਮੇਰੇ ਬਾਬੇ ਯਾਰ ਦਾ ਵਿਆਹ ਆਊਗਾ ਬਸ ਵੀ ਜਦੋਂ ਨਾ ਦੋਹੇ ਤੁਸੀਂ ਦੋਹੇ ਨੱਚੇ ਵੀ ਸਭ ਨੇ ਨੋਟ ਮਾਰਨੇ ਆ ਇਹ ਕਹਿ ਰਿਹਾ ਸੀਗਾ ਮਤਲਬ ਤੁਸੀਂ ਮੇਰੇ ਤੇ ਬਾਬੇ ਦੇ ਵਿਆਹ ਦੀ ਤਿਆਰੀ ਕਰ ਰਹੇ ਹਾਂ ਹਾਂ ਇਹੀ ਉਹ ਕਹਿ ਰਿਹਾ ਸੀਗਾ ਤੁਹਾਨੂੰ ਕੀ ਲੱਗਿਆ ਕਿ ਮੈਂ ਆਪਣੇ ਵਿਆਹ ਦੀ ਗੱਲ ਕਰਦਾ ਉਹ ਨਹੀਂ ਪਾਗਲ ਭਲਾ ਮੈਂ ਇਹ ਗੱਲ ਕਹਿ ਸਕਦਾ ਗਾ ਸੌਰੀ ਜੀ ਮੈਨੂੰ ਮਿਸਅੰਡਰਸਟੈਂਡਿੰਗ ਹੋ ਗਈ ਹੋਣੀ ਹੈ ਸੁਣਨ ਦੇ ਵਿੱਚ ਉਹ ਮਾਸੀ ਜੀ ਕਹੀ ਜਾਂਦੇ ਸੀਗੇ ਮੈਨੂੰ ਲੱਗਿਆ ਕਿਤੇ ਤੁਸੀਂ ਵੀ ਉਹਨਾਂ ਵਾਂਗੂ ਨਹੀਂ ਜੀ ਉਹ ਤਾਂ ਪਾਗਲ ਨੇ ਉਹ ਤਾਂ ਐਵੇਂ ਗੱਲਾਂ ਕਰਦੇ ਰਹਿੰਦੇ ਨੇ ਤੁਸੀਂ ਉਹਨਾਂ ਦਾ ਨਾ ਐਵੇਂ ਗੱਲਾਂ ਨੂੰ ਇਗਨੋਰ ਹੀ ਕਰਿਆ ਕਰੋ ਪਰ ਤੁਸੀਂ ਗੱਲ ਦਿਲ 'ਤੇ ਨਾ ਲਾਇਓ ਪਲੀਜ਼ ਮੈਂ ਤੁਹਾਨੂੰ ਉਸ ਵੇ ਨਾਲ ਕੁਛ ਨਹੀਂ ਕਿਹਾ ਸੀਗਾ ਮੈਂ ਬਸ ਫਰਸਟ੍ਰੇਟਡ ਹੋ ਗਈ ਸੀ ਸਾਰਾ ਕੁਛ ਸੁਣ ਕੇ ਤਾਂ ਮੇਰੇ ਮੂੰਹ 'ਚੋਂ ਨਿਕਲ ਗਿਆ ਤੁਹਾਨੂੰ ਇੱਦਾਂ ਨਹੀਂ ਨਹੀਂ ਜੀ ਕੋਈ ਨਾ ਜੀ ਕੋਈ ਗੱਲ ਨਹੀਂ ਠੀਕ ਹੈ ਮੈਂ ਜਾਂਦੀ ਹਾਂ ਠੀਕ ਹੈ ਜੀ ਲਵੂ ਹੁਣ ਤੈਨੂੰ ਮੈਂ ਕੀ ਦੱਸਾਂ ਜਦੋਂ ਮੈਂ ਤੈਨੂੰ ਪਹਿਲੇ ਦਿਨ ਹੀ ਦੇਖਿਆ ਸੀ ਨਾ ਮੈਂ ਤਾਂ ਆਪਣੀ ਉਦੀ ਸੁੱਧ ਬੁੱਧ ਖੋ ਬੈਠਿਆ ਸੀ ਅਤੇ ਮੈਂ ਤਾਂ ਉਦੀ ਸੋਚ ਲਿਆ ਸੀਗਾ ਕਿ ਬੇਬੇ ਦੀ ਨੂੰਹ ਤਾਂ ਬਸ ਤੈਨੂੰ ਹੀ ਬਣਾਉਣਾ ਹੋਰ ਕਿਸੇ ਨੂੰ ਨਹੀਂ ਪਰ ਮਾੜੀ ਕਿਸਮਤ ਮੇਰੀ ਜਿਹੜੀ ਰੱਬ ਨੇ ਤੂੰ ਮੇਰੇ ਲੇਖਾ 'ਚ ਨਹੀਂ ਲਿਖੀ ਜੇ ਬਾਬਾ ਤੇਰੀ ਜ਼ਿੰਦਗੀ 'ਚ ਨਾ ਆਇਆ ਹੁੰਦਾ ਨਾ ਤਾਂ ਸੱਚੀ ਮੈਨੂੰ ਚਾਹੇ ਕੁਝ ਵੀ ਕੀਮਤ ਚੁਕਾਉਣੀ ਪੈ ਜਾਂਦੀ ਤੈਨੂੰ ਪਾਉਣ ਦੇ ਲਈ ਨਾ ਸੱਚੀ ਤੈਨੂੰ ਪਾ ਕੇ ਰਹਿਣਾ ਸੀ ਅੱਲੋ ਭੂਆ ਜੀ ਦੁੱਧ ਵਿੱਚ ਪੱਤੀ ਬਾਲੀ ਖੇਚਲਾ ਕਰਦੀ ਹੈ ਓਹੋ ਤੁਹਾਡੀ ਫਿਕਰ ਨਹੀਂ ਕਰਾਂਗੀ ਤਾਂ ਹੋਰ ਕਿਹਦੀ ਕਰਾਂਗੀ ਭੂਆ ਜੀ ਨਾਲੇ ਕੀ ਗੱਲ ਹੋ ਗਈ ਭੂਆ ਜੀ ਇੰਨੇ ਉਦਾਸ ਹੋ ਤੁਸੀਂ ਨਹੀਂ ਨਹੀਂ ਪੁੱਤ ਉਹੀ ਬੈਠੀ ਸੀ ਮੈਂ ਤਾਂ ਦੇਖ ਲਓ ਭੂਆ ਜੀ ਫਿਰ ਤੁਸੀਂ ਮੈਨੂੰ ਆਪਦੀ ਧੀ ਨਹੀਂ ਸਮਝਦੇ ਜੇ ਕੋਈ ਮੇਰੇ ਨਾਲ ਗੱਲ ਹੀ ਨਹੀਂ ਸ਼ੇਅਰ ਕਰਨੀ ਤੁਸੀਂ ਨਹੀਂ ਪੁੱਤ ਧੀ ਤਾਂ ਤੂੰ ਮੇਰੀ ਹੈਗੀ ਹੈ ਬਸ ਮੈਨੂੰ ਤਾਂ ਨਾ ਬਾਬੇ ਦੀ ਫਿਕਰ ਜਿਹੀ ਹੋਈ ਪਈ ਸੀ ਕਿੰਨੇ ਦਿਨ ਹੋ ਗਏ ਨਾ ਤਾਂ ਉਹਦੇ ਨਾਲ ਗੱਲ ਇਹ ਹੋਈ ਹੈ ਸ਼ਿਵ ਕੋਲ ਆਇਆ ਫੋਨ ਨਾ ਭੂਆ ਜੀ ਉਹਨਾਂ ਨੇ ਵੀ ਮੈਨੂੰ ਕੁਛ ਦੱਸਿਆ ਨਹੀਂ ਸ਼ਿਵ ਨੇ ਮੈਨੂੰ ਲੱਗਦਾ ਉਹਨਾਂ ਕੋਲ ਫੋਨ ਆਇਆ ਨਹੀਂ ਹੋਣਾ ਪਰ ਕੋਈ ਨਾ ਭੂਆ ਜੀ ਤੁਸੀਂ ਬਿਲਕੁਲ ਟੈਨਸ਼ਨ ਨਾ ਲਓ ਬਾਬਾ ਵੀਰਾ ਕਿਤੇ ਬਿਜ਼ੀ ਹੋਣਾ ਤਾਂ ਕਰਕੇ ਇੰਨੇ ਦਿਨ ਤੋਂ ਉਹਨਾਂ ਨੇ ਕਾਲ ਨਹੀਂ ਕੀਤੀ ਜਦੋਂ ਫ੍ਰੀ ਹੋਏ ਨਾ ਆਪੇ ਤੁਹਾਨੂੰ ਕਾਲ ਲਾ ਲੈਣੀ ਹੈ ਕਾਲ ਤਾਂ ਲਾ ਲੈਣਗੇ ਪੁੱਤ ਪਰ ਪਤਾ ਨਹੀਂ ਕਿਉਂ ਮੇਰਾ ਨਾ
मन जा नहीं लगता, मैनू बाली चिंता जी हुई पी है बाबे की। एक जदों मैनू सुपना जा आया उदू बाद ज्यादा फिक्र हो गई। वो तो भूआ जी मैं समझती हाँ, माँ का दिल तो इन्ना नरम होंगे ना, चाहे बच्चा खुश भी है तो भी कितने ना कितने लगता ही है भी इनू ना कितने ना कितने जाके कोई दुख है। पुत ऐ नहीं पता कमला टाइम पर रोटी खाता होग ना, इतने भी मैं बाजा मार मार कहती पुत रोटी खा लै बावे रोटी खा लै, मैंने तो आही फिक्र खाई जाता भी ऐ नहीं पता ठंडी पत्ती कही जी रोटी खाता हो। पर भूआ जी तुसी गलत करा बावे वीरे नू बाहर भेज के, इत्थे ठीक सीगा कम से कम थोड़ी निगाह च तो रेंदे सी ना, पता तो लगता रहिंदा सी ना भी बावे वीरे ने रोटी खाधी या नहीं सुता की नहीं। पुत मेरा तो बथेरा जी करता सी भी मेरा पुत मेरे कोल ही रहे, कोई माँ भी नहीं चाहती भी ओहदा पुत तो दूर जाए, पर फिर बच्चों के सपने होंगे ने जेडे उन्होंने मूहरे माँ को भी हारना पैंदा है, बच्चों की खुशी आपकी खुशी जाहिर करनी पैंदी है पुत। नाले मैं यदी खुशी जी खुशी जाहिर कर दी क्यों ना पुत, बाबा तो शिव मेरा बहुत ख्याल रखते हैं, मेरी हर एक खुशी का ध्यान रखते हैं, नाले हुण पता है तेनू अपने दोए परिवार जोड़न वास्ते बाबे तो शिव ने की नहीं किया, इन्होंने एक वादा किया सी। की वादा किया सी भूआ जी उन्होंने? दस दी हां पुत। मेरे मैं नहीं चाहता कि अपने दोवां दे परिवार अहमी टुटे रहन, मैं तो चाहना कि अपने परिवार दोबारा तो एक हो जाए, पर उहदे लई मैनू तेरे साथ की जरूरत है। मेरे साथ की जरूरत? हाँ भाई मैनू तेरे साथ की जरूरत है। तू दस दवेगा भाई मेरा साथ? अज एक भाई दूसरे भाई तो दो घर जोड़न दे लई साथ मांग रहा, दस मेरा वीर दवेगा साथ? हाथ नहीं भाई, अपने वीर नू गले ना ला। अच्छा भूआ जी ये तो बहुत खुशी वाली गल है, इस गल का तो मैनू जमा ही नहीं पता सी शिव ते बाबा भाई थोनू किन्ना प्यार करते ने, नले तो किसी शो ऑफ नहीं करते, नले दो परिवार नू कट्ठे जोड़ के रखते ने। ठीक है हाँ तू तेरी मम्मी नू ना दस दे, तेनू पता है शिव नाले में गुस्से हो गए, चाचा गल नहीं कर पुत काम धंधा कर लै वाला मेरे कोई ना बैठा कर, फिर सोने सस मुंडे विच भूआ जी मम्मी नू तो ना बोलन का मौका चाहिए होंगे, चाहे जिड़ी मर्जी गल हो, चाहे मैं घर के काम कार क्यों ना कर दी मौका दे ही ना बोलने ठीक है पुआ। पुआ पुआ की हो गया फिर हौली बोल, कोई देखता तो नहीं? कोई नहीं देखता, की हो गया? पंजरा फूटता था, बूट उतर गया पुआ, की हो गया पुआ? तइए है ठीक भी है? तेरी भूआ नूं कुछ नहीं हो सकता, नाले तेनूं चंगा भला पता है। मैं तो डर ही गया सी, मेरा कदे ब्याह ही ना विच रुक जे कदे। तू ना डरिया कर, ओ तां लवो दे साख दी गल करन लगी सी, ओहदी पिट्ठी आ मोटो सेव दी भूआ। अच्छा मैं तां विच फाना लाया सी जदों भाई ओह लगे नौ लैण पावे दा। अच्छा आपां गेम ककाती, मैं तां केड़ा खा के जाण। मैं कदे मेरी भू कदे कदी ना चढ़ जाए कदे।
ਕੇ ਜਾਣਦੀ। ਨਾਲੇ ਗੱਲ ਸੁਣ, ਮੇਰਾ ਡਰਾਮਾ ਸਹੀ ਹੋ ਗਿਆ ਸੀ, ਲੱਗਿਆ ਸਾਰਿਆਂ ਨੂੰ ਅੱਛਾ ਵੀ ਦੌਰਾ ਪੈ ਗਿਆ ਇਹਦੇ ਤਾਂ। ਲੈ ਨਾਲੇ ਨਾ ਸਾਰੇ ਮੇਰੇ ਆਲੇ ਦੁਆਲੇ ਮੇਰੇ ਨਾਲ ਚੱਕਿਆ ਭਾਈ ਫਤਿਹ ਨੇ ਤੇ ਭੂਆ ਨੇ ਸਿਵਦੀ ਨੇ ਮੈਨੂੰ। ਹਾਂ ਫਿਰ ਪਾਣੀ ਪੂਣੀ ਦੇ ਸਿੱਟੇ ਮਾਰੇ, ਮੈਂ ਵੀ ਅੱਖਾਂ ਨਹੀਂ ਖੋਲਿਆ ਉਹਨਾਂ ਚਿਰ ਜਿੰਨੇ ਚਿਰ ਸਿੱਟੇ ਨਹੀਂ ਮਾਰੇ। ਇਹ ਤਾਂ ਮੇਰੀ ਭੂਆ ਡਰਾਮੇ ਬਾਜ ਆ। ਹੁਣ ਗੱਲ ਚ ਪਾਤਾ ਕਾ ਅੱਛਾ, ਹੁਣ ਠੀਕ ਜੂ, ਹੁਣ ਅੱਗੇ ਸਾਂਭ ਲਾਂਗੇ ਮੌਕਾ। ਭੂਆ ਮੇਰਾ ਵਿਆਹ ਤਾਂ ਹੋ ਜੂਗਾ ਨਾ, ਕਿਵੇਂ ਨਹੀਂ ਹੋਊਗਾ ਮੇਰੇ ਭਤੀਜੇ ਚ ਕੋਈ ਘਾਟ ਹੈ ਦੱਸ? ਹੈ ਐਡਾ ਸੋਹਣਾ ਸੁਨੱਖਾ ਚੋਬਰ ਮੇਰਾ ਭਤੀਜਾ, ਨਾਲੇ ਤੇਰੀ ਭੂਆ ਕਸਰ ਛੱਡਦੀ ਹੈ ਕਿਸੇ ਗੱਲ? ਨਾ ਨਾ ਭੂਆ ਤੂੰ ਫਿਕਰ ਨਾ ਕਰਿਆ ਕਰ, ਤੇਰੀ ਭੂਆ ਦੇ ਹੁੰਦੇ ਜੇ ਮਰ ਗਈ ਤਾਂ ਕਹਿਣਾ ਕੀ ਹੈ? ਲੈ ਐਂ ਕਿਵੇਂ ਮਰ ਲੂ ਤੂੰ ਭੂਆ, ਮੈਂ ਤੈਨੂੰ ਮੈਂ ਬੈਠਾ ਨਾ, ਮੈਂ ਤੇਰੇ ਵਿਆਹ ਕਰਕੇ ਮਰੂ ਪਹਿਲਾਂ ਨਹੀਂ ਮਰਦੀ। ਠੀਕ ਆ, ਅਜੇ ਤਾਂ ਮੈਂ ਤੇਰੇ ਜਵਾਕ ਵੀ ਖੜੇ ਹੋਣੇ ਆ, ਐਂ ਕਿਵੇਂ ਮਰ ਜੂ? ਮੇਰੀ ਭੂਆ ਹਾਰਨਾ ਚ ਥੋੜੀ ਆ, ਸਾਰੀਆਂ ਕਲਾਸਾਂ ਮੈਂ ਪਾਸ ਕਰੀਆਂ ਹੋਈਆਂ ਨੇ। ਨਾਲੇ ਨਾ ਜਦੋਂ ਮੈਂ ਚਲਾਕੀ ਕਰਨ ਤੇ ਆ ਜਾ ਕਿਸੇ ਦੀ ਕੀ ਮਜ਼ਾਲ ਵਿੱਚ ਕੋਈ ਅੜ ਜੇ ਮੈਨੂੰ ਮੈਗੀ ਭੂਆ, ਮੈਂ ਲੈ ਤੇਰਾ ਬੀਪੀ ਵੱਧ ਗਿਆ, ਮੈਂ ਕਦੇ ਸੱਚੀ ਹੇ ਪਰਮਾਤਮਾ ਦਾ ਐਂ ਅਰਦਾਸਾਂ ਕਰਦਾ ਸੀ। ਚੱਲ ਅਰਦਾਸਾਂ ਤਾਂ ਕਰਦਾ ਰਿਹਾ ਕਰ, ਚੰਗੀਆਂ ਨੇ। ਜਦੋਂ ਮੈਂ ਬੀਪੀ ਵਧਾਉਂਦੀ ਹੁੰਦੀ ਹਾਂ ਨਾ, ਸੱਚੀ ਨਹੀਂ ਵੱਧਦਾ ਹੁੰਦਾ, ਬੀਪੀ ਦਾ ਤਾਂ ਮੇਰਾ ਮੂੰਹ ਹੀ ਰੱਖਿਆ ਹੋਇਆ ਝੰਡਾ ਕੱਢ ਕੇ। ਚੱਲ ਪੈ ਜਾ, ਕਦੇ ਕੁਝ ਦੇਖ ਲੈ, ਕਦੇ ਕਹਿਣਗੇ ਕਿਵੇਂ ਹੱਸੀ ਜਾਂਦੀ ਆ। ਜੇ ਕਿਸੇ ਨੇ ਸੁਣ ਵੀ ਲਿਆ ਨਾ, ਐਂ ਕਹਿੰਦੀ ਮੈਂ ਤਾਂ ਮਾੜੇ ਜਿਹੇ ਭੂਆ ਨੂੰ ਖੁਸ਼ ਕਰਿਆ ਤੇ ਉੱਚੀ ਉੱਚੀ ਹੱਸ ਕੇ ਵੀ ਬੀਪੀ ਥੱਲੇ ਹੋ ਜੂਗਾ। ਚੱਲ ਪਾਚਾ ਹਰਮ, ਚੱਲ ਚੰਗਾ ਚੰਗਾ ਭੂਆ, ਚੰਗਾ ਚੰਗਾ ਓਕੇ। ਲੈ ਉਹ ਆ ਕੇ ਪਤੀ ਦੇ ਸਿਰ, ਹੁਣ ਨਾ ਸਿਰ ਦੇ ਸਾਹਮਣੇ ਗੱਲ ਕਰ ਹੀ ਲੈਣੀ ਆ। ਫਤਿਹ ਸਿਰ ਦੇ ਸਾਹਮਣੇ ਤਾਂ ਨਹੀਂ ਮੁੱਕਰੂਗਾ, ਇਹਦੇ ਤਾਂ ਆਖੇ ਲੱਗੂਗਾ ਹੀ, ਵਧੀਆ ਮੌਕਾ ਹੈ। ਲੈ ਸਾਲਾ ਬਣਾਈਆ ਕਿੱਧਰੋਂ ਆਏ, ਮਾਰਿਆ ਹੀ ਗੇੜਾ ਫਿਰ? ਹਾਂ ਮਾਰਿਆ। ਅੱਛਾ ਫਤਿਹ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਪੁੱਤ ਪੂਰੀ ਗੱਲ ਤਾਂ ਸੁਣ ਲੈ ਮੇਰੀ, ਤੂੰ ਪਹਿਲਾਂ ਵੀ ਮੇਰੀ ਗੱਲ ਨਹੀਂ ਸੁਣ ਕੇ ਗਾ, ਹਰਜ ਕੀ ਜਾਂਦਾ ਜੇ ਖੜ ਕੇ ਗੱਲ ਸੁਣ ਲੇਗਾ? ਜੇ ਗੱਲ ਸੁਣਨ ਵਾਲੀ ਹੁੰਦੀ ਮਾਸੀ ਤਾਂ ਹੀ ਸੁਣਦਾ ਮੈਂ, ਨਾਲੇ ਉਹ ਸਮਾਂ ਗਿਆ ਹੁਣ ਗੱਲਾਂ ਸੁਣਨ ਸੁਣਾਉਣ ਦਾ। ਜਿਹੜੀ ਵੀ ਗੱਲ ਕਰਨੀ ਹੈ ਨਾ ਹੁਣ ਤੂੰ ਸ਼ਿਵ ਨਾਲ ਆਪੀ ਕਰ ਲੈ। ਸ਼ਿਵ ਨਾਲ ਤਾਂ ਗੱਲ ਹੋਈ ਆ, ਇਹ ਤਾਂ ਸਹਿਮਤ ਹੈ ਲਵੂ ਦੇ ਰਿਸ਼ਤੇ ਬਾਰੇ, ਨਾਲੇ ਇਹਦੇ ਨਾਲ ਤਾਂ ਮੈਂ ਸਾਰੀ ਗੱਲ ਕਰਕੇ ਫੇਰ ਹੀ ਤੇਰੇ ਤੱਕ ਪਹੁੰਚੀ ਸੀ। ਸ਼ਿਵ ਪੁੱਤ ਦੱਸਗਾ ਇਹਨੂੰ ਵੀ ਲਵੂ ਦਾ ਰਿਸ਼ਤਾ ਆਪਾਂ ਸਿਕੰਦਰ ਨਾਲ ਕਰਨਾ ਹੈਗਾ? ਨਹੀਂ ਮਾਂ, ਮੈਂ ਫਤਿਹ ਨੂੰ ਇਸ 'ਚ ਕੁਛ ਨਹੀਂ ਕਹਿ ਸਕਦਾ। ਸੁਣ ਲਿਆ ਮਾਸੀ, ਹੁਣ ਹੋ ਗਿਆ ਯਕੀਨ? ਮੈਂ ਅਖੇ ਕੁਛ ਨਹੀਂ ਕਹਿ ਸਕਦਾ ਨਾ, ਫਿਰ ਮੇਰੇ ਨਾਲ ਉਹੀ ਵਾਅਦੇ ਕਰੀ ਗਿਆ ਮਾਂ ਨਾਲ, ਵਾਅਦੇ ਕਰਕੇ ਮੁੱਕਰੇਗਾ ਹੁਣ, ਕਹਿ ਕਿਉਂ ਨਹੀਂ ਸਕਦਾ? ਪੂਰਾ ਪੂਰਾ ਹੱਕ ਹੈ ਤੇਰਾ ਕਹਿਣ ਦਾ। ਉਸ ਤੋਂ ਪਹਿਲਾਂ ਹੱਕ ਮੇਰਾ ਲਵੂ ਤੇ, ਮੇਰੀ ਭੈਣ ਆ ਉਹ, ਨਾਲੇ ਤੁਸੀਂ ਕੌਣ ਹੁੰਦੇ ਹੋ ਉਹ ਫੈਸਲੇ ਲੈਣ ਵਾਲੇ ਜਿਹੜੇ ਫੈਸਲੇ ਮੈਂ ਲੈਣੇ ਨੇ? ਕੋਈ ਗਲਤ ਫੈਸਲਾ ਨਹੀਂ ਸੀ ਲਿਆ ਪੁੱਤ, ਅਸੀਂ ਸਹੀ ਥਾਵੇਂ ਸਾਫ ਕਰਾ ਰਹੇ ਸੀ। ਨਾਲੇ ਪੁੱਤ ਸ਼ਿਵ, ਤੂੰ ਕੋਈ ਮਾੜਾ ਕਰੇਗਾ, ਸਾਲੀ ਦਾ ਸਾਗ ਮੰਗ ਸਕਦਾ ਹੈ। ਮਾਸੀ ਮੈਂ ਮੰਨਦਾ ਵੀ ਇਹ ਰਿਸ਼ਤਾ ਕਰ ਸਕਦਾ, ਪਰ ਮੇਰੀ ਮਰਜ਼ੀ ਤੋਂ ਬਿਨਾਂ ਨਹੀਂ। ਅਤੇ ਇਸ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਵੀ ਸਿਕੰਦਰ ਇੱਕ ਵਧੀਆ ਘਰਾਣੇ ਦਾ ਮੁੰਡਾ, ਸ਼ਾਇਦ ਮੈਂ ਇਸ ਤੋਂ ਵਧੀਆ ਮੁੰਡਾ ਨਾ ਲੱਭ ਸਕਾਂ, ਪਰ ਤੁਸੀਂ ਮੇਰੀ ਭੈਣ ਦੀ ਮਰਜ਼ੀ ਤੋਂ ਬਿਨਾਂ ਰਿਸ਼ਤਾ ਕਰ ਰਹੇ ਹੋ ਅਤੇ ਮੇਰੇ 'ਤੇ ਆਪਦੀ ਮਰਜ਼ੀ ਚਲਾ ਰਹੇ ਹੋ, ਇਹ ਮੈਂ ਹੋਣ ਨਹੀਂ ਦਿੰਦਾ, ਕਿਉਂਕਿ ਮੇਰੀ ਭੈਣ ਦੀ ਜ਼ਿੰਦਗੀ ਦਾ ਸਵਾਲ ਆ। ਅਤੇ ਨਾਲੇ ਹਾਂ ਸੱਚ ਮਾਸੀ, ਇਹ ਗੱਲ ਯਾਦ ਰੱਖੀ ਹੁਣ। ਛੋਲੇ ਪਾਏ ਆ ਤੇ ਤੂੰ ਬੋਲਦਾ ਕਿਉਂ ਨਹੀਂ? ਆ ਤੇਰੇ ਸਾਹਮਣੇ ਜਵਾਬ ਦੇ ਕੇ ਤੁਰ ਗਿਆ, ਤੇਰੇ ਤੋਂ ਕੁਛ ਨਹੀਂ ਸਰਿਆ?
ਵੇ ਤੂੰ ਉਸ ਘਰ ਦਾ ਪ੍ਰਾਹੁਣਾ ਹੈ ਕੋਈ ਪ੍ਰਾਹੁਣੇ ਵਾਲੀ ਤੜ ਚਲਾ ਲਿਆ ਕਰ ਕੰਜਰਾ ਵੇ ਤੈਨੂੰ ਜੰਮਣ ਤੋਂ ਪਹਿਲਾਂ ਮੈਂ ਹੀ ਕਿਉਂ ਨਾ ਮਰ ਗਈ ਬੋਲੀ ਤੂੰ ਮਾਂ ਮੇਰੀ ਇੱਕ ਗੱਲ ਸੁਣ ਪ੍ਰਾਹੁਣਾ ਮੈਂ ਉਸ ਘਰ ਦਾ ਮੈਨੂੰ ਪਤਾ ਹੈ ਫਿਰ ਮੁੱਲ ਤਾਂ ਨਹੀਂ ਖਰੀਦ ਲੈ सिकंदर ते लभू दा रिश्ता करवाऊंगा पर एक गल दस उहदे भाई दी मर्जी तो बिना करा दूंगा लभू दी मर्जी तो बिना करवा दूंगा इन्ना तां कह सकदा सी मैं अपनी मां नूं वादा देई बैठा ਆਪਦਾ ਵਾਦਾ ਦਾ ਯਾਦ ਰੱਖ ਮੁੱਕਰ ਗਿਆ ਨਾ ਪਗਾ ਕੇ ਦਿਖਾ ਹੁਣ ਨਾ ਮੈਨੂੰ ਸਵਾਤ ਤਾਂ ਹੈ ਉਹ ਮਾਂ ਮੇਰੀ ਹੈ ਮੈਨੂੰ ਇਹ ਦੱਸ ਮੇਰੇ ਵਾਦੇ ਨਾਲ ਕੀ ਹੋ ਜਾਊਗਾ ਜਦੋਂ ਲਭੂ ਆਪਣੀ ਇਹ ਰਿਸ਼ਤੇ ਵਾਸਤੇ ਰਾਜੀ ਤੇ ਨਾਲੇ ਫਤਿਹ ਆਪਣੀ ਰਾਜੀ ਫਿਰ ਮੇਰੀ ਤਾਂ ਉਹ ਸਾਲੀ ਹੈ ਨਾ ਫਤਿਹ ਦੀ ਤਾਂ ਭੈਣ ਹੈ ਇਹ ਤੇਰੀ ਸਾਲੀ ਹੈ ਮੈਂ ਮੰਨਦੀ ਹਾਂ ਪਰ ਰਾਜੀ ਕਰਾਉਣਾ ਵੀ ਕੰਮ ਤੇਰਾ ਹੈ ਵੇ ਤੂੰ ਆਪਦੇ ਘਰ ਵਾਲੀ ਨੂੰ ਜ਼ੋਰ ਪਾ फिर जे तू चंगे घर ब्याहुणी है तेरा एक चंगा रिश्ता लभण दा फर्ज बनता है तू इन्ना जोर क्यों पा रही है फिर जे तेरी आपदी जिद नहीं असल तां गल इह है भी तू भूआ नूं नीवा चुकाउणा चाहुंदी है तू तेरी भूआ नूं उच्चा चुका मां नूं नीवा चुका दे फिर तां सरजू तेरे ठंड पई जूगी काल जे पाला मैनूं ऐ तां दस दे इह जी किहड़ी शय है जिहड़ी तेरी जबान बंद कर सके जिहड़ी तैनूं हरा सके जां तेरी आह मड़क भन्न सके मैनू एक बार दसदा दे।